ਦੇਸ਼ਾਂ ਵਿਦੇਸ਼ਾਂ ਵਿੱਚ ਸਿੱਖ ਕੌਮ ਲਗਾਤਾਰ ਮਾਣ ਹਾਸਲ ਕਰ ਰਹੀ ਹੈ ਅਤੇ ਇਸੇ ਲੜੀ ਤਹਿਤ ਦੁਨੀਆ ਦੇ ਸਿਰਕੱਢ ਦੇਸ਼ ਅਮਰੀਕਾ ਵਿਖੇ ਸਿੱਖ ਕੌਮ ਦੇ ਨਾਂ ਇੱਕ ਹੋਰ ਇਤਿਹਾਸਿਕ ਅਧਿਆਇ ਜੁੜ ਗਿਆ। ਜਦੋਂ ਪਹਿਲੀ ਵਾਰ ਅਮਰੀਕਨ ਕਾਂਗਰਸ ਦਾ ਸੈਸ਼ਨ ਸਿੱਖ ਅਰਦਾਸ ਦੇ ਨਾਲ ਸ਼ੁਰੂ ਹੋਇਆ, ਸਰਬੱਤ ਦੇ ਭਲੇ ਲਈ ਅਰਦਾਸ ਕੀਤੀ ਗਈ ਅਤੇ ਇਸ ਦੀ ਸੇਵਾ ਜਸਵਿੰਦਰ ਸਿੰਘ ਨੇ ਨਿਭਾਈ, ਜੋ ਕਿ ਗੁਰਦੁਆਰਾ ਸਾਹਿਬ ਪਾਈਨ ਹਿਲ ਨਿਊ ਜਰਸੀ ਵਿੱਚ ਬਤੌਰ ਗ੍ਰੰਥੀ ਸੇਵਾ ਨਿਭਾਉਂਦੇ ਨੇ। ਅਮਰੀਕਨ ਕਾਂਗਰਸ ਵਿੱਚ ਅਰਦਾਸ ਸਮਾਗਮ ਆਯੋਜਿਤ ਕਰਨ ਲਈ ਨਿਊ ਜਰਸੀ ਦੇ ਕਾਂਗਰਸਮੈਨ ਡੋਨਲਡ ਨੌਕਰੌਸ, ਸਿੱਖ ਕਾਕਸ ਤੋਂ ਡਾਕਟਰ ਪ੍ਰਿਤਪਾਲ ਸਿੰਘ ਅਤੇ ਨਿਊ ਜਰਸੀ ਤੋਂ ਸਿੱਖ ਕੌਮ ਦੀ ਜਾਣੀ ਪਛਾਣੀ ਸ਼ਖਸੀਅਤ ਭਾਈ ਹਰਜਿੰਦਰ ਸਿੰਘ ਪਾਈਨ ਹਿਲ ਅਤੇ ਜੁਗਰਾਜ ਸਿੰਘ ਦਾ ਵਿਸ਼ੇਸ਼ ਯੋਗਦਾਨ ਰਿਹਾ। ਇਸ ਅਰਦਾਸ ਸਮਾਗਮ ਵਿੱਚ ਨਿਊ ਜਰਸੀ ਅਤੇ ਨਿਊਯਾਰਕ ਤੋਂ ਗੁਰਦੁਆਰਾ ਸਾਹਿਬਾਨ ਦੇ ਪ੍ਰਬੰਧਕ ਵੀ ਵਿਸ਼ੇਸ਼ ਤੌਰ 'ਤੇ ਸ਼ਾਮਲ ਹੋਏ। ਇਹ ਪਹਿਲੀ ਵਾਰ ਸੀ ਕਿ ਅਰਦਾਸ ਸਮਾਗਮ ਦੌਰਾਨ ਗੈਲਰੀ ਵਿੱਚ ਮੌਜੂਦ ਸੰਗਤ ਵਿੱਚ ਬੀਬੀਆਂ ਦੀ ਗਿਣਤੀ ਵੀ ਕਾਫੀ ਜ਼ਿਆਦਾ ਨਜ਼ਰ ਆਈ। ਇਸ ਮੌਕੇ ਵੱਖ-ਵੱਖ ਪਤਵੰਤੇ ਸੱਜਣਾਂ ਨੇ ਆਪਣੇ ਵਿਚਾਰ ਵੀ ਸਾਂਝੇ ਕੀਤੇ ਅਤੇ ਖੁਸ਼ੀ ਦਾ ਇਜ਼ਹਾਰ ਕੀਤਾ। ਅਰਦਾਸ ਉਪਰੰਤ ਨਿਊ ਜਰਸੀ ਦੇ ਕਾਂਗਰਸਮੈਨ ਡੋਨਲਡ ਨੌਕਰੌਸ ਨੇ ਭਾਰਤ ਕੈਨੇਡਾ ਸਬੰਧਾਂ ਵਿੱਚ ਚੱਲਦੇ ਤਣਾਅ ਉੱਤੇ ਅਮਰੀਕਾ ਦਾ ਪੱਖ ਸਪਸ਼ਟ ਕਰਦਿਆਂ ਕਿਹਾ ਕਿ ਅਮਰੀਕਾ ਲਿਖਣ ਅਤੇ ਬੋਲਣ ਦੇ ਅਧਿਕਾਰਾਂ ਅਤੇ ਆਪਣੇ ਨਾਗਰਿਕਾਂ ਦੀ ਰੱਖਿਆ ਦਾ ਝੰਡਾ ਬਰਦਾਰ ਹੈ। ਉਹ ਕੈਨੇਡਾ ਦੇ ਆਪਣੇ ਨਾਗਰਿਕਾਂ ਦੀ ਰੱਖਿਆ ਦੇ ਸੰਕਲਪ ਦਾ ਭਰਪੂਰ ਸਮਰਥਨ ਕਰਦਾ ਹੈ। ਕੁੱਲ ਮਿਲਾ ਕੇ ਇਹ ਸਮਾਗਮ ਕਾਫੀ ਜ਼ਿਆਦਾ ਸਫਲ ਸਾਬਤ ਹੋਇਆ ਅਤੇ ਇਸ ਦੇ ਨਾਲ ਅਮਰੀਕਾ ਵਾਸਤੇ ਸਿੱਖ ਭਾਈਚਾਰੇ ਵਿੱਚ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਹੈ। ਵਾਸ਼ਿੰਗਟਨ DC USA ਤੋਂ ਬਾਜ਼ TV ਲਈ ਦਵਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ। ਲਓ ਜੀ, ਅੱਜ 29 ਸਤੰਬਰ 2023 ਨੂੰ ਇਤਿਹਾਸ ਰਚਿਆ ਜਾ ਰਿਹਾ ਜਦੋਂ ਪਾਈਨ ਹਿਲ ਗੁਰੂ ਘਰ ਤੋਂ ਭਾਈ ਸਾਹਿਬ ਭਾਈ ਜਸਵਿੰਦਰ ਸਿੰਘ ਜੀ ਸੰਗਤਾਂ ਦੇ ਨਾਲ ਕਾਂਗਰਸ ਦਾ ਸੈਸ਼ਨ ਸ਼ੁਰੂ ਕਰਨ ਲਈ ਅਰਦਾਸ ਕਰਨਗੇ। ਭਾਈ ਜਸਵਿੰਦਰ ਸਿੰਘ ਜੀ, ਅੱਜ ਜਿਹੜੀ ਤੁਹਾਨੂੰ ਪਹਿਲਾ ਮੌਕਾ ਮਿਲ ਰਿਹਾ, ਪਹਿਲਾਂ ਤਾਂ ਇਹ ਦੱਸੋ ਤੁਸੀਂ ਕੀ ਫੀਲ ਕਰ ਰਹੇ ਹੋ ਐਜ ਏ ਸਿੱਖ ਅਰਦਾਸ ਕਰਨ ਲਈ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਦੇ ਵਿੱਚ ਇੱਕ ਬਹੁਤ ਵੱਡਾ ਖੁਸ਼ੀ ਦਾ ਮਾਹੌਲ ਛਾਇਆ ਹੋਇਆ ਹੈ, ਕਿਉਂਕਿ ਦੁਨੀਆ ਦੀ ਸਭ ਤੋਂ ਤਾਕਤਵਰ ਜਿਹੜੀ ਪਾਰਲੀਮੈਂਟ ਹੈ ਉੱਥੇ ਸਿੱਖਾਂ ਦੀ ਗੱਲ ਜਿਹੜੀ ਹੈ ਉਹ ਤੁਰਨ ਜਾ ਰਹੀ ਹੈ ਤੇ ਖਾਲਸਾ ਜੀ ਦੇ ਬੋਲਬਾਲੇ ਦੇ ਵੱਲ ਵਧਦੇ ਹੋਏ ਜਿਹੜੇ ਹੈ ਉਹ ਕਦਮ ਹਨ। ਸੱਚੇ ਪਾਤਸ਼ਾਹ ਆਪ ਹੀ ਜਿਹੜਾ ਹੈ ਆਪਣਾ ਕਾਰਜ ਆਪ ਹੀ ਸਵਾਰਦੇ ਹੈ। ਸੋ ਸਤਿਗੁਰੂ ਜੀ ਦੀ ਬਖਸ਼ਿਸ਼ ਦੇ ਨਾਲ ਇਹ ਸਾਰੇ ਕਾਰਜ ਨੇਪਰੇ ਚੜ ਰਹੇ ਆ। ਬਾਕੀ ਸਾਡੇ ਜਿਹੜੇ ਸਿੱਖ ਲੀਡਰ ਹਨ ਜਿਨ੍ਹਾਂ ਨੇ ਸਾਰੀ ਜਿਹੜੀ ਹੈ ਮਿਹਨਤ ਕਰਕੇ ਸਾਰੇ ਪਾਸੇ ਸੰਪਰਕ ਬਣਾ ਕੇ ਜਿਹੜਾ ਹੈ ਇਹ ਬਹੁਤ ਵੱਡਾ ਕਾਰਜ ਕਰ ਰਹੇ ਹਨ। ਸੋ ਇਹਨਾਂ ਦਾ ਵੀ ਸਪੈਸ਼ਲ ਧੰਨਵਾਦ ਹੈ। ਪਠਾਨਕੋਟ ਸ਼ੁਕਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਭਾਈ ਜਸਵਿੰਦਰ ਸਿੰਘ ਜੀ, ਇੱਕ ਸਵਾਲ ਜ਼ਰੂਰ ਮੈਂ ਟੀਮ ਨੂੰ ਪੁੱਛਾਂ, ਕਿਉਂਕਿ ਜਿਹੜੀ ਇੱਥੇ ਵਰਲਡਿੰਗ ਹੋਣੀ ਆ ਕਾਂਗਰਸ ਦੇ ਵਿੱਚ ਬਿਨਾਂ ਸ਼ੱਕ ਬੜੀ ਸਿਲੈਕਟਿਵ ਵਰਲਡਿੰਗ ਹੋਣੀ ਆ, ਤੇ ਜਿਹੜਾ ਆਪਣਾ ਸਿੱਖ ਫੇਥ ਨੂੰ ਵਿੱਚ ਲੈ ਕੇ ਇਹ ਵਰਲਡਿੰਗ ਦੇ ਵਿੱਚ ਤੁਹਾਨੂੰ ਕਿੰਨੀ ਕੁ ਮਿਹਨਤ ਕਰਨੀ ਪਈ ਜਾਂ ਵੀਰਾਂ ਨੇ ਸਭ ਭੈਣਾਂ ਨੇ ਕਿੰਨੀ ਕੁ ਤੁਹਾਡੀ ਸਪੋਰਟ ਕੀਤੀ ਉਹ ਵਰਲਡਿੰਗ ਚੂਜ਼ ਕਰਨ ਲਈ? ਉਹ ਬਿਲਡਿੰਗ ਜਿਹੜੀ ਹੈ ਬਹੁਤ ਸਾਡੇ ਜਿੱਦਾਂ ਕਹਿ ਲਈਏ ਗੁਰਬਾਨ ਸੱਜਣ ਹੈ ਜਿਨ੍ਹਾਂ ਨੇ ਬੜੀ ਹੀ ਚੁਣ ਕੇ ਬਣਾਈ ਹੈ, ਤੇ ਇਹਦੇ ਲਈ ਲਗਭਗ ਮੈਂ ਵੀ 2-2.5 ਮਹੀਨੇ ਤੋਂ ਲਗਾਤਾਰ ਜਿਹੜੀ ਹੈ ਉਹ ਸਖਤ ਮਿਹਨਤ ਕਰ ਰਿਹਾ ਜੀ। ਹਾਂਜੀ, ਤੇ ਇੱਕ ਗੱਲ ਹੋਰ ਮੈਂ ਭੈਣਾਂ ਵੀਰਾਂ ਨੂੰ ਕਹਾਂ, ਦੇਖੋ ਇਤਿਹਾਸ ਜਦੋਂ ਰਚਿਆ ਜਾਂਦਾ ਹਮੇਸ਼ਾ ਸਾਡੇ ਜਿਹੜਾ ਪੁਰਾਣਾ ਇਤਿਹਾਸ ਆ ਉਹ ਵੀ ਸਾਡੇ ਵਿੱਚ ਯਾਦ ਆ ਜਾਂਦਾ ਹੈ, ਕਿਉਂਕਿ ਅੱਜ 29 ਸਤੰਬਰ ਹੈ ਪਰ 1 ਅਕਤੂਬਰ 1873 ਨੂੰ ਤਕਰੀਬਨ 150 ਸਾਲ ਪਹਿਲਾਂ ਸਾਡੀ ਸਿੰਘ ਸਭਾ ਮੂਵਮੈਂਟ ਚੱਲੀ ਸੀ, ਜਿਨ੍ਹਾਂ ਦੇ ਪਹਿਲੇ ਪ੍ਰਧਾਨ ਬਾਬਾ ਖੇਮ ਸਿੰਘ ਬੇਦੀ ਬਣੇ ਸੀ ਤੇ ਗਿਆਨ ਸਿੰਘ ਸੈਕਟਰੀ ਬਣੇ ਸੀ। ਸੋ ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲ ਕੇ ਹੀ ਅੱਜ ਸਾਨੂੰ ਮੌਕਾ ਮਿਲਿਆ ਕੈਪੀਟਲ ਹਿੱਲ ਤੇ ਪਹੁੰਚਣ ਦੇ। ਸਾਰੇ ਹੀ ਸਰੋਤਿਆਂ ਦਾ ਧੰਨਵਾਦ ਤੇ ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਜਿਹੜੀ ਅੱਜ ਵਾਸ਼ਿੰਗਟਨ DC ਦੇ ਵਿੱਚ ਕਾਂਗਰਸ ਦਾ ਸੈਸ਼ਨ ਸਿੱਖ ਪ੍ਰੇਅਰ ਨਾਲ ਸ਼ੁਰੂ ਹੋ ਰਿਹਾ ਸਤੰਬਰ 29, 2023 ਨੂੰ, ਉਹਦੇ ਵਿੱਚ ਸਾਡੇ ਜਿਹੜੇ ਕਰਤਾ ਧਰਤਾ ਨੇ ਪਾਈਨ ਹਿਲ ਗੁਰੂ ਘਰ ਤੋਂ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਪਾਈਨ ਹਿਲ ਦੇ ਨਾਲ ਹੀ ਮਸ਼ਹੂਰ ਨੇ, ਉਹ ਜੁੜ ਚੁੱਕੇ ਨੇ। ਤੇ ਭਾਈ ਹਰਜਿੰਦਰ ਸਿੰਘ ਜੀ, ਜਿਹੜੀ ਅੱਜ ਪ੍ਰੇਅਰ ਤੁਸੀਂ ਕਰਵਾਉਣ ਜਾ ਰਹੇ ਹੋ ਜਿੱਥੇ ਇਤਿਹਾਸ ਰਚ ਰਿਹਾ, ਉਹਦੇ ਲਈ ਤੁਸੀਂ ਕੀ ਮਹਿਸੂਸ ਕਰਦੇ ਹੋ ਸਿੱਖ ਲੀਡਰ ਦੇ ਤੌਰ ਤੇ? ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਅੱਜ ਜਿਹੜਾ ਹਿਸਟੋਰਿਕ ਡੇ ਹੈ ਸਿੱਖਾਂ ਵਾਸਤੇ, ਕਿਉਂਕਿ ਹਾਊਸ ਦੇ ਚੈਂਬਰ 'ਚ ਪਹਿਲੀ ਵਾਰੀ ਸਿੱਖ ਅਰਦਾਸ ਨਾਲ ਜਿਹੜਾ ਸੈਸ਼ਨ ਸ਼ੁਰੂ ਹੋਣਾ।
ਸਿੱਖ ਜਿਹੜੇ ਨੇ ਇਸ ਮੁਲਕ ਦੇ ਵਿੱਚ 100 ਸਾਲ ਤੋਂ ਉੱਪਰ ਹੋ ਗਏ ਨੇ। ਕੈਲੀਫੋਰਨੀਆ ਸਾਰੀਆਂ ਸਟੇਟਾਂ 'ਚ ਸਿੱਖ ਵਸਦੇ ਨੇ, ਪਰ ਇਹ ਅਰਦਾਸ ਜਿਹੜੀ ਹੈ ਇਹ ਪਹਿਲੀ ਵਾਰੀ ਹੋ ਰਹੀ ਹੈ। ਇਸ ਕਰਕੇ ਐਵਰੀਬਾਡੀ ਜਿਹੜੇ ਸਿੱਖ ਜਗਤ ਦੇ ਬੰਦੇ ਨੇ ਦੇ ਸ਼ੁੱਡ ਫੀਲ ਪ੍ਰਾਊਡ ਅਬਾਊਟ ਇਟ। ਭਾਈ ਹਰਜਿੰਦਰ ਸਿੰਘ ਜੀ, ਜਦੋਂ ਕੈਪੀਟਲ ਹਿੱਲ ਤੇ ਅਰਦਾਸ ਹੁੰਦੀ ਹੈ, ਬਿਨਾਂ ਸ਼ੱਕ ਜਿਹੜੀ ਵਰਲਡਿੰਗ ਹੁੰਦੀ ਆ ਉਹਨਾਂ ਦੇ ਨਾਲ ਰਲ ਮਿਲ ਕੇ ਬਣਾਉਣੀ ਪੈਂਦੀ ਆ। ਹੋਪਫੁਲੀ ਤੁਸੀਂ ਵਰਲਡਿੰਗ ਚੂਜ਼ ਕਰਨ ਦੇ ਵਿੱਚ ਐਟ ਦਾ ਸੇਮ ਟਾਈਮ ਸਿੱਖ ਜਿਹੜੀ ਪ੍ਰੇਅਰ ਆ ਉਹਨੂੰ ਕਿਵੇਂ ਵਿੱਚ ਅਮਰਜ ਕਰ ਸਕੇ? ਦੇਖੋ, ਅਸੀਂ ਪਹਿਲੀ ਗੱਲ ਤਾਂ ਇਹਨਾਂ ਦੀ ਕੰਡੀਸ਼ਨ ਇਹ ਹੈ ਹਾਊਸ ਚੈਪਲਨ ਦੀ ਵੀ ਐਵਰੀਥਿੰਗ ਸ਼ੁੱਡ ਬੀ ਇਨ ਇੰਗਲਿਸ਼। ਅਸੀਂ ਪੰਜਾਬੀ 'ਚ ਨਹੀਂ ਉੱਥੇ ਕੁਝ ਬੋਲ ਸਕਦੇ। ਇਸ ਕਰਕੇ ਅਸੀਂ ਜਿਹੜੀ ਸਾਡੇ ਫੰਡਾਮੈਂਟਲ ਜਿਹੜੇ ਆ ਅਰਦਾਸ ਦੇ ਉਹ ਅਸੀਂ ਇਨਕਲੂਡ ਕਰ ਲੈਣੇ। ਜਿੱਦਾਂ ਅਸੀਂ ਕੰਕਲੂਡ ਕਰਦੇ ਹਾਂ ਨਾਨਕ ਨਾਮ ਚੜ੍ਹਦੀ ਕਲਾ ਸਰਬੱਤ ਦਾ ਭਲਾ, ਜਾਂ ਬਿਗਿਨਿੰਗ ਦੇ ਵਿੱਚ ਇੱਕ ਓਮਕਾਰ ਸਤਿਗੁਰ ਪ੍ਰਸਾਦ ਜਨ ਵਨ ਯੂਨੀਵਰਸਲ ਕ੍ਰੀਏਟਰ ਗॉड, ਉਦੋਂ ਅਰਦਾਸ ਉੱਥੋਂ ਸ਼ੁਰੂ ਹੋਣੀ ਹੈ। ਤੇ ਵਿੱਚ ਫਿਰ ਅਸੀਂ ਜਿਹੜੇ ਇੱਥੇ ਦੇ ਜਿਹੜੇ ਕਾਂਗਰਸਮੈਨ ਨੇ, ਜਿਹੜੇ ਹਾਊਸ ਮੈਂਬਰਸ ਨੇ, ਇਸ ਕੰਟਰੀ ਦੀ ਵੀ ਜਿਹੜੀ ਹੈ ਉਹਦੀ ਸ਼ਲਾਘਾ ਕਰਨੀ ਹੈ, ਕਿਉਂਕਿ ਇਹ ਸਾਨੂੰ ਪ੍ਰੋਟੈਕਟ ਕਰਦੇ ਨੇ, ਸਾਡਾ ਅਡਾਪਟਡ ਕੰਟਰੀ ਹੈ। ਉਹ ਸਾਰਾ ਕੁਝ ਇਨਕਾਰਪੋਰੇਟ ਕਰਕੇ ਫਿਰ ਇਹਨਾਂ ਦੀ ਟਾਈਮ ਲਿਮਿਟ ਵੀ ਹੁੰਦੀ ਹੈ। ਹਾਂਜੀ, ਐਕਚੁਅਲੀ ਜਿਹੜੀ ਇਹ ਪ੍ਰੇਅਰ ਦੇ ਨਾਲ ਨਾਲ ਜਿਹੜਾ ਰਿਲੀਜੀਅਸ ਪਰਸਨ ਹੈ, ਚਾਹੇ ਅੱਜ ਜਿਵੇਂ ਸਿੱਖ ਧਰਮ ਦਾ ਕਰ ਰਿਹਾ, ਐਕਚੁਅਲੀ ਇਹ ਕਾਂਗਰਸ ਨੂੰ ਓਪਨ ਹਾਊਸ ਕਰਨ ਦੀ ਬਲੈਸਿੰਗ ਦਿੰਦੇ ਨੇ। ਸੋ ਉਹਦੇ ਵਿੱਚ ਤੁਸੀਂ ਗੁਰੂ ਗ੍ਰੰਥ ਸਾਹਿਬ ਤੋਂ ਕੁਝ ਕੋਟ ਐਡ ਕੀਤੇ? ਹਾਂਜੀ ਹਾਂਜੀ, ਵਿੱਚ ਹੈਗੇ ਨੇ, ਪਰ ਉਹ ਟ੍ਰਾਂਸਲੇਟਡ ਨੇ। ਟ੍ਰਾਂਸਲੇਟਡ ਵਰਡ ਫਰਮ ਗੁਰੂ ਗ੍ਰੰਥ ਸਾਹਿਬ। ਹਾਂਜੀ ਹਰਜਿੰਦਰ ਸਿੰਘ ਜੀ, ਇਹ ਤਾਂ ਸਾਡਾ ਇੱਕ ਗੱਲ ਹੋ ਗਈ ਸੀ। ਤੇ ਦੂਸਰੀ ਜਿਹੜੀ ਗੱਲ ਹੈਗੀ ਆ, ਅੱਜ ਜੋ ਸਤੰਬਰ 18 ਤੋਂ ਬਾਅਦ ਜਸਟਿਨ ਟਰੂਡੋ ਵੱਲੋਂ ਬਿਆਨ ਦਿੱਤਾ ਗਿਆ, ਉਸ ਤੋਂ ਬਾਅਦ ਸਿੱਖਾਂ ਦੇ ਵਿਰੁੱਧ ਜ਼ਹਿਰ ਦਾ ਜਿਹੜਾ ਪ੍ਰਚਾਰ ਹੋ ਰਿਹਾ, ਉਹਨੂੰ ਕਾਊਂਟਰ ਕਰਨ ਲਈ ਐਜ਼ ਏ ਸਿੱਖ ਲੀਡਰ ਸਾਨੂੰ ਕੀ ਕਰਨਾ ਚਾਹੀਦਾ? ਦੇਖੋ, ਇਹ ਜਿਹੜਾ ਇਵੈਂਟ ਸੀ ਬਸ ਪਲਾਨ ਲੌਂਗ ਟਾਈਮ ਬੈਕ। ਸਾਡਾ ਕੋਈ ਇਹ ਨਹੀਂ ਸੀ ਪਤਾ ਵੀ ਇਹ ਜਿਹੜੀ ਡਿਵੈਲਪਮੈਂਟ ਹੋਈ ਹੈ, ਪਰ ਇਸ ਬਿਕਮ ਵੈਰੀ ਕ੍ਰਿਟੀਕਲ ਫॉर द ਸਿੱਖ ਕਮਿਊਨਿਟੀ, ਕਿਉਂਕਿ ਅਸੀਂ ਕੱਲ੍ਹ ਇੱਕ ਦਿਨ ਪਹਿਲਾਂ ਆ ਕੇ ਇੱਥੇ ਸਾਰੇ ਕਾਂਗਰਸਮੈਨਾਂ ਨੂੰ ਮਿਲੇ ਆ। ਉਹਨਾਂ ਨੂੰ ਦੱਸਿਆ ਵੀ ਦੇਖੋ, ਜਿੱਦਾਂ ਇਹਨਾਂ ਨੇ ਇੰਡੀਅਨ ਗਵਰਨਮੈਂਟ ਨੇ ਜਿਹੜੀਆਂ ਹਿੱਟ ਲਿਸਟ ਇਸ਼ੂ ਕੀਤੀਆਂ ਹੋਈਆਂ, ਉਹ 'ਚ 20 ਬੰਦੇ ਨੇ, ਉਹ 'ਚ 6 ਸਿੱਖ ਅਮਰੀਕਨ ਨੇ। ਤੇ ਸਿੱਖ ਅਮਰੀਕਨ ਦੀ ਪ੍ਰੋਟੈਕਸ਼ਨ ਕਰਨੀ ਜਿਹੜੀ ਹੈ ਇਹਨਾਂ ਦੀ ਜ਼ਿੰਮੇਵਾਰੀ ਹੈ। ਇਹ ਵੀ ਦੱਸਿਆ ਉਹਨਾਂ ਨੂੰ ਹਰਦੀਪ ਸਿੰਘ ਨਿੱਜਰ ਜਿਹੜਾ ਸੀ, ਹੀ ਵਾਜ਼ ਔਨ ਦੈਟ ਲਿਸਟ, ਜਿਹਨੂੰ ਕਿ ਆਲਰੇਡੀ ਉਹਨਾਂ ਨੇ ਐਲੀਮੀਨੇਟ ਕਰ ਦਿੱਤਾ। ਤੇ ਇਸ ਕਰਕੇ ਐਵਰੀਬਾਡੀ ਇਜ਼ ਅਵੇਅਰ। ਅਸੀਂ ਸਾਰਿਆਂ ਨਾਲ ਗੱਲ ਕੀਤੀ ਹੈ, ਕੰਗਰੈਸ਼ਨਲ ਬਰੀਫਿੰਗਸ ਹੋ ਰਹੀਆਂ ਇਸ ਸਬਜੈਕਟ ਤੇ ਹਾਊਸ ਹੋਮਲੈਂਡ ਸਿਕਿਉਰਿਟੀ ਦੀਆਂ ਮੀਟਿੰਗਸ ਹੋ ਰਹੀਆਂ ਨੇ। ਅਸੀਂ ਇੱਕ ਹੀਅਰਿੰਗ ਵੀ ਪਲਾਨ ਕਰ ਰਹੇ ਹਾਂ, ਜਿਹਦੇ 'ਚ ਸਿੱਖ ਆ ਕੇ ਆਪਣੀ ਡੈਪੋਜੀਸ਼ਨ ਦੇਣਗੇ ਤੇ ਦੱਸਣਗੇ ਵੀ ਸਾਡੇ ਨਾਲ ਕਿਸ ਤਰ੍ਹਾਂ ਧੱਕਾ ਹੋ ਰਿਹਾ। ਸੋ ਆਈ ਥਿੰਕ ਇਸ opportunity ਜਿਹੜੀ ਸਾਨੂੰ ਮਿਲੀ ਹੈ ਬਿਕਾਜ਼ ਆਫ ਦਿਸ ਬੈਡ ਸਿਚੁਏਸ਼ਨ, ਵੀ ਅਸੀਂ ਆਪਣੇ ਧਰਮ ਨੂੰ, ਆਪਣੇ ਸਿੱਖ ਨੇਸ਼ਨ ਨੂੰ ਪ੍ਰੋਜੈਕਟ ਕਰ ਸਕਦੇ। ਹਰਜਿੰਦਰ ਸਿੰਘ ਜੀ, ਜਾਂਦੇ ਜਾਂਦੇ ਇੱਕ ਸਵਾਲ, ਕਿਉਂਕਿ ਤੁਸੀਂ ਬੜੇ ਕੰਮ ਕਰਦੇ ਹੋ ਦੂਸਰੇ ਸਿੰਘਾਂ ਦੇ ਨਾਲ ਰਲ ਕੇ, ਤੁਸੀਂ ਕੋਈ ਬਾਜ਼ ਟੀਵੀ ਸਿੱਖਾਂ ਨੂੰ ਸੁਨੇਹਾ ਦੇਣਾ ਚਾਹੋਗੇ? ਕੋਈ ਤੁਹਾਡਾ ਵੈਬਸਾਈਟ ਜਾਂ ਈਮੇਲ ਜਿਹਦੇ ਤੇ ਲੋਕੀ ਕੰਟੈਕਟ ਕਰਕੇ ਤੁਹਾਡੀ ਸਪੋਰਟ ਕਰ ਸਕਣ, ਕਿਉਂਕਿ ਇਹ ਜਿਹੜਾ ਮਸਲਾ ਸਿੱਖਾਂ ਦਾ ਸਾਰੇ USA ਦੇ ਵਿੱਚ ਹੀ ਹੈ। ਦੇਖੋ, ਅਸੀਂ 2 ਆਰਗੇਨਾਈਜੇਸ਼ਨਸ ਨਾਲ ਕੰਮ ਕਰਦੇ ਹਾਂ। ਇੱਕ ਤਾਂ ਹੈਗੀ ਹੈ ਅਮਰੀਕਨ ਸਿੱਖ ਕਾਕਸ ਕਮੇਟੀ, ਜਿਨ੍ਹਾਂ ਨੇ ਕਿ US ਕੰਗਰੈਸ਼ਨਲ ਸਿੱਖ ਕਾਕਸ ਬਣਾਇਆ, ਜਿਹਦੇ 52 ਕਾਂਗਰਸਮੈਨ ਜਿਹੜੇ ਨੇ ਉਹਦੇ ਮੈਂਬਰ ਨੇ। ਤੇ ਉਸ ਤੋਂ ਸੈਕੰਡਲੀ ਵੀ ਹੈਵ ਸਿੱਖ ਕੋਆਰਡੀਨੇਸ਼ਨ ਕਮੇਟੀ ਈਸਟ ਕੋਸਟ, which I am the media spokesman, ਜਿਹੜੀ ਕਿ which is an umbrella organization, ਜਿਹੜੀ ਕਿ USA ਦੇ ਸਾਰੇ ਗੁਰਦੁਆਰਿਆਂ ਨੂੰ ਰਿਪਰੈਜ਼ੈਂਟ ਕਰਦੀ ਹੈ। ਸੋ I think we are making a voice for Sikhs। ਤੇ ਜਿਹੜਾ ਸਾਡਾ sccec@gmail.com ਜਿਹੜਾ ਹੈ ਉਹ ਸਾਡਾ ਐਡਰੈਸ ਹੈਗਾ, ਤੇ ਤੁਸੀਂ ਉੱਤੇ ਸਾਨੂੰ ਕੰਟੈਕਟ ਕਰ ਸਕਦੇ ਹੋ। ਤੇ ਜੇ ਕਿਸੇ ਨੂੰ, ਸਾਡਾ ਤਾਂ ਮੇਨ ਪਰਪਸ ਇਹ ਹੈ ਕਿ ਅਸੀਂ ਸਿੱਖ ਪੰਥ ਦੀ ਪ੍ਰਮੋਸ਼ਨ ਕਰਨੀ ਹੈ। ਤੇ ਜਿਹੜੀ ਸਿੱਖਾਂ ਦੇ ਨਾਲ ਜੇ ਕੋਈ ਇਹਨਾਂ ਫ੍ਰੀ ਕੰਟਰੀਜ਼ ਦੇ ਵਿੱਚ ਇੰਡੀਆ ਵਰਗਾ ਮੁਲਕ ਆ ਕੇ ਜੇ ਉਹ ਆ ਕੇ ਉਹਨਾਂ ਨੂੰ ਥ੍ਰੈਟਨ ਕਰਦਾ ਹੈ, ਉਹਦੀ ਪ੍ਰੋਟੈਕਸ਼ਨ ਵਾਸਤੇ ਵੀ ਆਰ ਨਾਟ ਸਕੇਅਰਡ ਬਟ ਵੀ ਆਰ ਕੰਸਰਨਡ। ਸੋ ਸਿੱਖ ਇਜ਼ ਨੈਵਰ ਅਫਰੇਡ। ਇਸ ਕਰਕੇ ਅਸੀਂ ਇਸ ਮੁੱਦੇ ਤੇ ਅਸੀਂ ਕੰਮ ਕਰ ਰਹੇ ਹਾਂ। ਅੱਜ ਇਹ ਸੀ ਸਰਦਾਰ ਹਰਜਿੰਦਰ ਸਿੰਘ ਜੀ ਪਾਈਨ ਹਿੱਲ, ਜੋ ਕਿ ਬਾਜ਼ ਟੀਵੀ ਦੇ ਨਾਲ ਜੁੜੇ। ਫਤਿਹ ਗਜਾਈਏ ਭਾਈ ਹਰਜਿੰਦਰ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਇਸ ਵੇਲੇ ਸਾਡੇ ਨਾਲ ਜਿਹੜੀ ਸਿੱਖ ਕਾਕਸ ਆ ਉਹਦੇ ਕਰਤਾ ਧਰਤਾ ਤੇ ਜਿਹੜੀ ਅਮਰੀਕਨ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬਣਾਉਣ ਵਾਲੇ
ਡਾਕਟਰ ਪ੍ਰਿਤਪਾਲ ਸਿੰਘ ਜੀ ਜੁੜ ਰਹੇ ਨੇ। ਪ੍ਰਿਤਪਾਲ ਸਿੰਘ ਜੀ, ਸਾਰਿਆਂ ਨੂੰ ਪਹਿਲਾਂ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਪ੍ਰਿਤਪਾਲ ਸਿੰਘ ਜੀ, ਅੱਜ ਇਤਿਹਾਸਕ ਦਿਹਾੜਾ ਸਿਰਜਿਆ ਜਾ ਰਿਹਾ, ਇਤਿਹਾਸ ਸਿਰਜਿਆ ਜਾ ਰਿਹਾ ਜਦੋਂ ਪਹਿਲੀ ਵਾਰੀ ਕਾਂਗਰਸ ਦੇ ਵਿੱਚ, ਸੈਨੇਟ ਦੇ ਵਿੱਚ ਪਹਿਲਾਂ ਆਪਾਂ ਇਤਿਹਾਸ ਰਚ ਚੁੱਕੇ ਹਾਂ। ਕਾਂਗਰਸ ਦਾ ਜਿਹੜਾ ਅੱਜ ਦਾ ਸੈਸ਼ਨ ਹੈ ਉਹ ਸਿੱਖ ਪ੍ਰੇਅਰ ਦੇ ਨਾਲ ਸ਼ੁਰੂ ਹੋ ਰਿਹਾ। ਉਹਦੇ ਬਾਰੇ ਤੁਸੀਂ ਬਾਜ਼ ਟੀਵੀ ਦੇ ਸਰੋਤਿਆਂ ਨੂੰ ਕੀ ਦੱਸੋਗੇ ਕਿ ਇਹ ਦਿਨ ਲਿਆਉਣ ਲਈ ਤੁਹਾਨੂੰ ਕਿੰਨੀ ਮਿਹਨਤ ਕਰਨੀ ਪਈ? ਜੀ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਅਤੇ ਬਾਜ਼ ਟੀਵੀ ਦੇ ਸਾਰੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤੁਹਾਡਾ ਚੈਨਲ ਅਕਸਰ ਦੇਖਦੇ ਹਾਂ ਔਰ ਜੋ ਇਸ਼ੂ ਤੁਸੀਂ ਕਮਿਊਨਿਟੀ ਦੇ ਇਸ਼ੂ ਨੇ ਸਾਰੇ ਸਾਹਮਣੇ ਲੈ ਕੇ ਆਉਂਦੇ ਹੋ, ਜਿੰਨੀ ਤੁਸੀਂ ਕਮਿਊਨਿਟੀ ਦੀ ਹੈਲਪ ਕਰ ਰਹੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਡੀ ਕਾਫੀ ਵੱਡੀ ਇਸ ਗੱਲ ਦੇ ਵਿੱਚ ਦੇਣ ਹੈ। ਤੇ ਜਿਹੜਾ ਤੁਹਾਡਾ ਸਵਾਲ ਹੈ ਕਿ ਅੱਜ ਜਿਹੜਾ ਇਤਿਹਾਸਕ ਦਿਨ ਹੈ, ਨੋ ਡਾਊਟ ਅੱਜ ਦਾ ਇਹ ਦਿਨ ਬੜਾ ਇਤਿਹਾਸਕ ਦਿਨ ਹੈ। ਅਸੀਂ ਆਲਰੇਡੀ ਪੈਟ ਟੂਮੀ ਦੇ ਨਾਲ 2 ਸਾਲ ਪਹਿਲਾਂ ਸੈਨੇਟ ਦੇ ਵਿੱਚ ਇਹ ਦਿਹਾੜਾ ਮਨਾਇਆ ਸੀ ਤੇ ਅੱਜ ਇਹ ਪਹਿਲੀ ਦਫਾ ਇੱਥੋਂ ਦੀ ਪਾਰਲੀਮੈਂਟ ਦੇ ਵਿੱਚ, US ਹਾਊਸ ਦੇ ਵਿੱਚ, ਕਿ ਜਿਹੜਾ ਸੈਸ਼ਨ ਆ ਉਹ ਪੰਥ ਦੀ ਜਿਹੜੀ ਅਰਦਾਸ ਆ ਉਹਦੇ ਨਾਲ ਸ਼ੁਰੂ ਹੋਵੇਗਾ। ਤੁਸੀਂ ਪਿੱਛੇ ਦੇਖ ਰਹੇ ਹੋ ਕਿ ਸਾਡੇ ਸਿੰਘ ਸਾਹਿਬ ਆਲਰੇਡੀ ਪਹੁੰਚ ਚੁੱਕੇ ਨੇ ਔਰ ਜਿਹੜਾ ਇਹ ਦਿਹਾੜਾ ਆ ਇਹਦੀ ਬੜੀ ਵੱਡੀ ਅਹਿਮੀਅਤ ਹੈ। ਇਹ ਜਿਹੜੀ ਬੇਸਿਕਲੀ ਰੈਕੋਗਨੀਸ਼ਨ ਹੋ ਰਹੀ ਆ ਸਿੱਖਾਂ ਦੀ ਇਸ ਮੁਲਕ ਦੇ ਵਿੱਚ, ਉਹਦਾ ਇੱਕ ਚਿੰਨ੍ਹ ਹੈ। ਤੇ ਮੈਂ ਵਧਾਈ ਦਿੰਦਾ ਸਾਡੇ ਬਹੁਤ ਹੀ ਪਿਆਰੇ ਦੋਸਤ ਸਰਦਾਰ ਹਰਜਿੰਦਰ ਸਿੰਘ ਅਤੇ ਜਗਰਾਜ ਸਿੰਘ, ਬਾਕੀ ਸਾਰਿਆਂ ਨਾਲ ਮਿਲ ਕੇ ਜਿਹੜਾ ਉਹਨਾਂ ਨੇ ਇਹ ਕਾਰਜ ਕੀਤਾ, ਉਹ ਇਸ ਗੱਲ ਦੇ ਵਧਾਈ ਦੇ ਪਾਤਰ। ਹਾਂਜੀ ਡਾਕਟਰ ਸਾਹਿਬ, ਇਹ ਦਿਨ ਇਤਿਹਾਸਕ ਦਿਹਾੜਾ ਸਿੱਖ ਕੌਮ ਨੂੰ ਅਸੀਂ ਵਧਾਈ ਦਿੰਦੇ ਹਾਂ, ਪਰ ਇਹਦੇ ਨਾਲ ਹੀ ਨਾਲ ਅੱਜ ਜੋ 18 ਸਤੰਬਰ 2023 ਨੂੰ ਜਸਟਿਨ ਟਰੂਡੋ ਦੇ ਬਿਆਨ ਤੋਂ ਬਾਅਦ ਜਿਹੜੀ ਵੱਡਾ ਟਰਮੋਇਲ ਆਇਆ, ਉਹ ਇਹ ਆਇਆ ਕਿ ਇੰਡੀਆ ਦਾ ਚਾਹੇ ਗੋਦੀ ਮੀਡੀਆ, ਚਾਹੇ YouTube ਚੈਨਲ, ਤੇ ਉਹ ਦੱਬ ਕੇ ਸਿੱਖਾਂ ਨੂੰ ਬਦਨਾਮ ਕਰ ਰਹੇ ਨੇ। ਤੁਹਾਡੇ ਵਿਚਾਰ ਦੇ ਵਿੱਚ ਜਿਹੜਾ ਉਹ ਬਦਨਾਮ ਕਰ ਰਹੇ, ਕਿਉਂਕਿ ਸ਼ਰੇਆਮ ਸਿੱਖਾਂ ਨੂੰ ਟੈਰੋਰਿਸਟ ਕਹਿ ਰਹੇ ਨੇ ਜੋ ਕਿ ਸਿੱਖ ਨਹੀਂ ਹੈਗੇ, ਉਹਨੂੰ ਤੁਸੀਂ ਕਿਵੇਂ ਆਪਣੇ ਥੋੜ੍ਹੇ ਜਿਹੇ ਸ਼ਬਦਾਂ ਦੇ ਵਿੱਚ ਕਲੈਰੀਫਾਈ ਕਰੋਗੇ ਵੀ ਸਿੱਖ ਪੀਸ ਲਿਵਿੰਗ ਅਮਰੀਕਾ 'ਚ ਹੈਗੇ ਆ? ਦੇਖੋ, ਇਹ ਪਹਿਲੀ ਵਾਰੀ ਨਹੀਂ ਹੈਗਾ। ਹਮੇਸ਼ਾ ਜਦੋਂ ਵੀ ਹਿੰਦੁਸਤਾਨ ਤੇ ਅੰਦਰੂਨੀ ਜਾਂ ਬੈਰੂਨੀ ਕੋਈ ਦਬਾਅ ਬਣਦਾ ਤੇ ਉਹ ਸਿੱਖਾਂ ਨੂੰ ਇਹਦਾ ਸਕੇਪਗੋਟ ਬਣਾਉਂਦੇ ਨੇ। ਅਸੀਂ ਆਪਣੀ ਗੱਲ ਆਪ ਕਰਦੇ ਹਾਂ, ਸਾਨੂੰ ਕਿਸੇ ਦੀ ਹੈਲਪ ਦੀ ਲੋੜ ਨਹੀਂ, ਖਾਸ ਤੌਰ ਤੇ ਇੰਡੀਆ ਦੀ ਜਾਂ ਇੰਡੀਅਨ ਮੀਡੀਆ ਦੀ। ਤੇ ਜਦੋਂ ਤੋਂ ਹੀ ਸਾਡੇ ਜਿਹੜੇ ਰਿਸਪੈਕਟਡ ਪ੍ਰਾਈਮ ਮਿਨਿਸਟਰ ਨੇ ਕੈਨੇਡਾ ਦੇ, ਜਦੋਂ ਤੋਂ ਉਹਨਾਂ ਨੇ ਇਹ ਕਿਹਾ ਕਿ ਜਿਹੜਾ ਭਾਈ ਨਿੱਜਰ ਦਾ ਕਤਲ ਹੈ, ਉਹਦੀ ਸ਼ਹੀਦੀ ਆ, ਉਹਦੇ ਪਿੱਛੇ ਹਿੰਦੁਸਤਾਨ ਦੀਆਂ ਏਜੰਸੀਆਂ ਦਾ ਹੱਥ ਹੈ, ਔਰ ਉਦੋਂ ਤੋਂ ਹੀ ਸਾਰਾ ਜਿਹੜਾ ਬਾਵੇਲਾ ਇਕੱਠਾ ਹੋਇਆ। ਔਰ ਅਮਰੀਕਾ ਦੇ ਵਿੱਚ ਜਿਹੜੀ ਇੱਥੋਂ ਦੀ ਫੈਡਰਲ ਏਜੰਸੀ ਹੈ, ਉਹਨੇ ਕੁਝ ਚੋਣਵੇਂ ਸਿੱਖਾਂ ਨੂੰ ਵੀ ਵਾਰਨ ਕੀਤਾ, ਅਲਰਟ ਕੀਤਾ ਕਿ ਤੁਹਾਡੀ ਵੀ ਜਾਨ ਨੂੰ ਖਤਰਾ ਹੋ ਸਕਦਾ। ਸੋ ਅਸੀਂ ਪਿਛਲੇ 2-3 ਦਿਨ ਤੋਂ ਇੱਥੇ ਕੈਪੀਟਲ ਤੇ ਜਿਹੜੇ ਸਾਡੇ ਕਾਕਸ ਦੇ ਕੋ-ਚੇਅਰ ਨੇ, ਕਾਕਸ ਦੇ ਮੈਂਬਰ ਨੇ, ਉਹਨਾਂ ਨੂੰ ਮਿਲ ਕੇ ਉਹਨਾਂ ਨੂੰ ਇਹ ਸਾਰੇ ਹਾਲਾਤ ਤੋਂ ਜਾਣੂ ਕਰਵਾ ਰਹੇ ਹਾਂ। ਔਰ ਉਹਨਾਂ ਵਿੱਚੋਂ ਕਾਫੀ ਜਿਹੜੇ ਸਾਡੇ ਮੁਤਬਰ ਮੈਂਬਰ ਨੇ, ਉਹਨਾਂ ਨੇ ਟਵੀਟ ਕਰਕੇ ਜਾਂ ਬਿਆਨ ਦੇ ਕੇ ਇਸ ਗੱਲ ਦੀ ਚਿੰਤਾ ਵੀ ਜ਼ਾਹਰ ਕੀਤੀ ਹੈ ਔਰ ਉਹਨਾਂ ਨੇ ਆਪਣੀ ਜਿਹੜੀ ਹਮਾਇਤ ਹੈ ਉਹ ਕਮਿਊਨਿਟੀ ਨੂੰ ਦਿੱਤੀ ਹੈ ਕਿ ਅਸੀਂ ਸਿੱਖ ਕਮਿਊਨਿਟੀ ਦੇ ਨਾਲ ਹਰ ਵੇਲੇ ਖੜੇ ਹਾਂ ਔਰ ਖੜੇ ਰਹਾਂਗੇ। ਹਾਂਜੀ ਡਾਕਟਰ ਸਾਹਿਬ, ਇੱਕ ਹੋਰ ਕੁਐਸਚਨ, ਕਿਉਂਕਿ ਦੇਖੋ ਹਰ ਇੱਕ ਧਰਮ ਨੂੰ ਇੱਥੇ ਪੂਰੀ ਆਜ਼ਾਦੀ ਹੈ ਵੋਟਾਂ ਦੇ ਵਿੱਚ ਹਿੱਸਾ ਲੈਣ ਦੀ, ਅਸੀਂ ਕਿਸੇ ਦੇ ਅਗੇਂਸਟ ਨਹੀਂ ਹੈਗੇ, ਪਰ ਅਮਰੀਕਾ ਦੀ ਸਿਆਸਤ ਦੇ ਵਿੱਚ ਹਿੰਦੂ ਭਾਈਚਾਰਾ ਲੋਕਲ ਸਿਆਸਤ ਦੇ ਵਿੱਚ ਕਾਫੀ ਐਕਟਿਵ ਹੋ ਰਿਹਾ, ਤੇ ਉੱਥੇ ਤੁਸੀਂ ਸਿੱਖ ਭਾਈਚਾਰੇ ਨੂੰ ਕੀ ਅਪੀਲ ਕਰੋਗੇ ਕਿ ਉਹ ਜਿਹੜੇ ਸਪੈਸ਼ਲੀ ਕਾਉਂਟੀ ਲੈਵਲ, ਸਿਟੀ ਲੈਵਲ ਤੇ ਨੇ, ਉਹਨਾਂ ਦੇ ਵਿੱਚ ਪਾਰਟਿਸਿਪੇਟ ਕਰਨ, ਨਾਲ ਹੀ ਨਾਲ ਜਿਹੜੇ ਕੈਂਡੀਡੇਟ ਖੜੇ ਨੇ ਉਹਨਾਂ ਨੂੰ ਜਾ ਕੇ ਸਵਾਲ ਪੁੱਛਣ ਜੋ ਕਿ ਇੰਡੀਆ ਦਾ ਸਟੈਂਡ ਹੈ ਉਹਦੇ ਬਾਰੇ? ਦੇਖੋ, ਇਹ ਮੁਲਕ ਦੀ ਅਸੀਂ ਬਹੁਤ ਕਦਰ ਕਰਦੇ ਹਾਂ, ਫਰੀडम ਆਫ ਸਪੀਚ, ਫਰੀडम ਆਫ ਰਿਲੀਜਨ, ਇੱਥੇ ਬਹੁਤ ਇਹਦੀ ਆਜ਼ਾਦੀ ਆ ਜਿਹੜੀ ਕਿ ਹਿੰਦੁਸਤਾਨ ਦੇ ਵਿੱਚ ਨਹੀਂ ਹੈਗੀ। ਹਾਂ, ਜਿਹੜੇ ਸਾਡੇ ਹਿੰਦੂ ਭਰਾ ਇੱਥੇ ਪੋਲਿਟਿਕਸ ਵਿੱਚ ਐਕਟਿਵ ਹਨ, ਹੋਣਾ ਚਾਹੁੰਦੇ ਨੇ, ਮੋਸਟ ਵੈਲਕਮ, ਪਰ ਅਸੀਂ ਸਿੱਖਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਉਹ ਵੀ ਇਸ ਖੇਤਰ ਦੇ ਵਿੱਚ ਵੱਧ ਚੜ੍ਹ ਕੇ ਅੱਗੇ ਆਉਣ। ਮੈਂ ਇੱਥੇ ਯਾਦ ਕਰਾਉਣਾ ਚਾਹੁੰਦਾ ਕਿ ਸਭ ਤੋਂ ਪਹਿਲਾਂ ਜਿਹੜਾ ਏਸ਼ੀਅਨ ਤੇ ਸਿੱਖ ਕਾਂਗਰਸਮੈਨ ਸੀ ਦਲੀਪ ਸਿੰਘ ਸੌਂਦ, ਬਹੁਤ ਪਹਿਲਾਂ ਇੱਥੇ ਆ ਚੁੱਕੇ ਨੇ। ਹੁਣ ਸਾਡੇ ਨੌਜਵਾਨ ਬੱਚੇ ਆ ਹਰ ਲੈਵਲ ਤੇ, ਸਿਟੀ ਲੈਵਲ ਤੇ, ਕਾਉਂਟੀ ਲੈਵਲ ਤੇ ਪੋਸਟਾਂ ਦੇ ਵਿੱਚ ਹੈਗੇ ਨੇ। ਸਾਡੀ ਇੱਕ ਬੱਚੀ ਕੈਲੀਫੋਰਨੀਆ ਦੇ ਵਿੱਚ ਅਸੈਂਬਲੀ ਦੀ ਮੈਂਬਰ ਆ, ਹੋਰ ਅਸੈਂਬਲੀਆਂ ਦੇ ਵਿੱਚ, ਸਟੇਟਾਂ ਦੇ ਵਿੱਚ
ਕਿ ਸਾਡੇ ਮੈਂਬਰ ਆ। ਮੈਂ ਬੱਚੀ ਜਸਮੀਤ ਕੌਰ ਜਿਹੜੀ ਕਿ ਕੈਲੀਫੋਰਨੀਆ ਤੋਂ ਅਸੈਂਬਲੀ ਦੇ ਮੈਂਬਰ ਨੇ, ਉਹਨਾਂ ਨੂੰ ਤੇ ਉਹਨਾਂ ਦੇ ਪੇਰੈਂਟਸ ਨੂੰ ਵੀ ਇਸ ਗੱਲ ਦੀ ਵਧਾਈ ਦੇਣੀ ਚਾਹੁੰਦਾ ਕਿ ਉਹਨਾਂ ਨੇ ਅਸੈਂਬਲੀ ਦੇ ਵਿੱਚ ਜਿਹੜਾ ਸਿੱਖ ਨਸਲਕੁਸ਼ੀ ਦਾ ਮਤਾ ਪਿਛਲੇ ਦਿਨਾਂ 'ਚ ਪਾਸ ਕਰਵਾਇਆ, ਔਰ ਅਸੀਂ ਉਹ ਸਾਰੇ ਪਰਿਵਾਰ ਦਾ ਤੇ ਖਾਸ ਤੌਰ 'ਤੇ ਬੇਟੀ ਜਸਮੀਤ ਕੌਰ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਇਹ ਤਾਂ ਹੀ ਹੋ ਸਕਿਆ, ਤਾਂ ਹੀ ਸੰਭਵ ਹੋ ਸਕਿਆ ਕਿ ਸਾਡੇ ਆਪਣੇ ਬੱਚੇ ਇਸ ਵੇਲੇ ਹਰ ਲੈਵਲ 'ਤੇ ਬੈਠੇ ਨੇ, ਔਰ ਅਸੀਂ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਨੌਜਵਾਨ ਬੱਚੇ ਬੱਚੀਆਂ ਜਾਂ ਸਿੱਖਾਂ ਵੱਲੋਂ ਜਿਹੜੀ ਨੁਮਾਇੰਦਗੀ ਆ ਉਹ ਹਰ ਲੈਵਲ 'ਤੇ। ਹਾਂਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਸਾਡੇ ਨਾਲ ਇਸ ਵੇਲੇ ਭਾਈ ਸਾਹਿਬ ਭਾਈ ਰਜਿੰਦਰ ਸਿੰਘ ਜੀ ਜੁੜ ਚੁੱਕੇ ਨੇ, ਜੋ ਕਿ ਈਸਟ ਕੋਸਟ ਦੇ ਜਿਹੜੇ ਸਿੱਖ ਹੈਗੇ ਉਹਨਾਂ ਦੇ ਨਾਲ ਬੜੇ ਚਿਰ ਤੋਂ ਜੁੜੇ ਨੇ, ਲੀਡਰ ਨੇ ਨਿਊਯਾਰਕ ਤੋਂ। ਭਾਈ ਰਜਿੰਦਰ ਸਿੰਘ ਜੀ, ਅੱਜ ਇਤਿਹਾਸ ਰਚਿਆ ਜਾ ਰਿਹਾ, ਉਹਦੇ ਬਾਰੇ ਕੀ ਕਹੋਗੇ? ਸਭ ਤੋਂ ਪਹਿਲਾਂ ਮੈਂ ਆਪਣੇ ਇਹ ਬਾਜ਼ ਟੀਵੀ ਤੇ ਆਪਣਾ ਜੋ ਸ਼ੁਰੂ ਹੋਇਆ ਵਾ ਉਹਨਾਂ ਦੇ ਆਪਣੇ ਨੁਮਾਇੰਦੇ ਹਨ ਦਵਿੰਦਰ ਸਿੰਘ ਜੀ, ਮੈਂ ਇਹਨਾਂ ਦੀ ਸਮੁੱਚੀ ਟੀਮ ਦਾ ਧੰਨਵਾਦ ਕਰਦਾ ਹਾਂ, ਕਿਉਂਕਿ ਉੱਦਾਂ ਅਸੀਂ ਜਿੰਨੇ ਮਰਜ਼ੀ ਪ੍ਰੋਗਰਾਮ ਕਰੀਏ, ਜੇ ਸਾਡੇ ਕੋਲ ਮੀਡੀਆ ਨਾ ਹੋਵੇ, ਮੀਡੀਆ ਨੇ ਵਰਡ ਸਾਨੂੰ ਬਣਾਉਣਾ ਹੁੰਦਾ ਹੈ, ਤੇ ਮੈਂ ਫਿਰ ਆਪਣੇ ਵੱਲੋਂ ਇਹਨਾਂ ਦਾ ਧੰਨਵਾਦ ਕਰਦਾ ਹਾਂ। ਦੂਜਾ, ਅੱਜ ਅਸੀਂ ਜਿਹੜਾ ਪਹੁੰਚੇ ਆ, ਇਹ ਇੱਕ ਬਹੁਤ ਹਿਸਟੋਰੀਕਲ ਦਿਨ ਇੱਥੇ ਹੋ ਰਿਹਾ ਹੈ। ਜੇ ਆਮ ਅਸੀਂ ਇਸ ਚੀਜ਼ ਦਾ ਪ੍ਰਚਾਰ ਕਰਨਾ ਚਾਹੀਏ, ਅਸੀਂ ਬਿਲੀਅਨ ਡਾਲਰ ਵੀ ਖਰਚ ਦੀਏ ਤਾਂ ਵੀ ਇਹੋ ਜਿਹੇ ਵਰਤਾਰੇ ਨਹੀਂ ਵਰਤਦੇ ਜਿਹੜੇ ਹੁਣ ਮਾਹੌਲ ਬਣਿਆ ਸਿੱਖ ਕੌਮ ਵਾਸਤੇ। ਤੇ ਮੈਂ ਨਿਮਰਤਾ ਸਾਹਿਬ ਤੇ ਬੇਨਤੀ ਕਰਨਾ ਚਾਹੁੰਦਾ ਵੀ ਜਿੱਥੇ ਅੱਜ ਅਰਦਾਸ ਇੱਥੇ ਹੋ ਰਹੀ ਹੈ, ਸਾਨੂੰ ਇਹ ਕੰਟਰੀ ਮੰਨ ਰਹੀ ਹੈ ਵੀ ਸਿੱਖ ਵੱਖਰੀ ਕੌਮ ਹੈ, ਉਹਦਾ ਇੱਥੋਂ ਮੈਂ ਇਹੀ ਸੰਦੇਸ਼ ਦੇਣਾ ਚਾਹੁੰਦਾ ਕੈਪੀਟਲ ਹਿੱਲ ਤੇ ਅੱਜ ਪਹੁੰਚ ਗਿਆ ਵੀ ਆਪਾਂ ਨੂੰ ਪਤਾ ਹੋਣਾ ਚਾਹੀਦਾ ਵੀ ਉਹਦਾ ਕਿੱਦਾਂ ਅਨੁਸ਼ਾਸਨ ਦੇ ਵਿੱਚ ਰਹਿਣਾ। ਜਿਹੜੀ ਕੰਟਰੀ ਵਿੱਚ ਉੱਪਰ ਰਹੀ ਹੈ ਉਹਦੇ ਦੇ ਰੂਲ ਐਂਡ ਰੈਗੂਲੇਸ਼ਨ ਫੋਲੋ ਕਰਨੇ ਚਾਹੀਦੇ ਸਾਨੂੰ। ਚਾਹੇ ਅਸੀਂ ਕੋਈ ਪ੍ਰੋਟੈਸਟ ਕਰਦੇ, ਕੋਈ ਵੀ ਚੀਜ਼ ਰੋਸ ਪ੍ਰਗਟ ਕਰਨ ਦਾ ਹਰ ਇੱਕ ਨੂੰ ਹੱਕ ਹੈ, ਕੰਟਰੀ ਨੇ ਦਿੱਤਾ। ਸਾਡਾ ਧਰਮ ਵੀ ਹੱਕ ਦੇ ਰਿਹਾ ਸਾਰਿਆਂ ਨੂੰ। ਅਸੀਂ ਸਾਰੇ ਮਤਭੇਦ ਭੁਲਾ ਕੇ ਆਪਣੇ ਆਪ ਨੂੰ ਸਿੱਖ ਕਹਾਈਏ, ਕਿਉਂਕਿ ਜਿੱਥੇ ਵੀ ਕੋਈ ਗੱਲ ਹੁੰਦੀ ਆਪਾਂ ਕਹੀਏ ਵੀ ਐਜ ਏ ਸਿੱਖ, ਕੋਈ ਵੀ ਗੱਲ ਕਰਨੀ ਐਜ ਏ ਸਿੱਖ ਕਰੀਏ। ਆਪਣੀਆਂ ਜਿਹੜੀਆਂ, ਚਾਹੇ ਅਸੀਂ ਪੋਲੀਟੀਕਲ ਪਾਰਟੀਆਂ ਨਾਲ ਕਿਸੇ ਨਾਲ ਜੁੜੇ ਹੋਏ, ਚਾਹੇ ਅਸੀਂ ਇੱਥੇ ਸੰਪਰਦਾਵਾਂ ਨਾਲ ਜੁੜੇ ਹੋਏ, ਪਰ ਜਦੋਂ ਅਸੀਂ ਆਮ ਪਬਲਿਕ ਵਿੱਚ ਕਿਸੇ ਨਾਲ ਗੱਲ ਕਰਦੇ, ਪਬਲਿਕ ਵਿੱਚ ਇਹ ਸ਼ੋਅ ਕਰੀਏ ਵੀ ਸਿੱਖ ਸਿੱਖ ਹੈ। ਭਾਈ ਰਜਿੰਦਰ ਸਿੰਘ ਜੀ, ਕੁਦਰਤੀ ਦੋ ਇਤਿਹਾਸਕ ਦਿਹਾੜੇ ਬਿਲਕੁਲ ਨੇੜੇ ਹੋ ਰਹੇ ਨੇ। ਅੱਜ 29 ਸਤੰਬਰ ਹੈ, 2 ਦਿਨ ਬਾਅਦ 1 ਅਕਤੂਬਰ ਆ ਜਾਣਾ। 1 ਅਕਤੂਬਰ 1873 ਨੂੰ ਸਿੰਘ ਸਭਾ ਲਹਿਰ ਸ਼ੁਰੂ ਹੋਈ ਸੀ। ਕੀ ਉਸ ਦੀ ਬੜੀ ਵੱਡੀ ਗੱਲ ਹੋਏਗੀ ਕਿ 150 ਸਾਲ ਬਾਅਦ ਸਿੱਖ ਅੱਜ ਰੇਬਰਨ ਜਿਹੜੀ ਕੈਪੀਟਲ ਹਿੱਲ ਤੇ ਕਾਂਗਰਸ ਦੀ ਬਿਲਡਿੰਗ ਆ ਉਹਦੇ ਵਿੱਚ ਪਹੁੰਚ ਚੁੱਕੇ ਨੇ? ਕੀ ਉਸ ਝਰੋਖੇ ਦੇ ਵਿੱਚੋਂ ਤੁਸੀਂ ਸਿੱਖਾਂ ਨੂੰ ਕੁਝ ਮੈਸੇਜ ਦਿਓਗੇ ਕਿ ਸਾਨੂੰ ਮੁੜ ਸਰਜੀਤ ਕਰਨ ਦੀ ਲੋੜ ਆ? ਸਿੰਘ ਸਭਾ ਲਹਿਰ ਜੋ 1873 ਸ਼ੁਰੂ ਹੋਈ ਸੀ। ਬਿਲਕੁਲ ਜੀ ਦਵਿੰਦਰ ਸਿੰਘ, ਜਿੱਦਾਂ ਤੁਸੀਂ ਗੱਲ ਕੀਤੀ ਹੈ, ਸਿੰਘ ਸਭਾ ਲਹਿਰ ਇੱਕ 4 ਬੰਦੇ ਕ੍ਰਿਸਚਨ ਬਣ ਗਏ ਸੀ ਸਿੱਖਾਂ ਦੇ। ਤੇ ਹੁਣ ਮੈਂ ਇਹੀ ਆਪਣੇ ਆਗੂਆਂ ਨੂੰ ਕਹਣਾ, ਜਿਹੜੇ ਪੰਜਾਬ ਵਿੱਚ ਸਾਡੀ ਲੀਡਰਸ਼ਿਪ ਹੈ, ਉਹਨਾਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਵੀ ਤੁਸੀਂ ਉਹਨਾਂ ਸਿੰਘ ਲਹਿਰ ਤੋਂ ਦੇਖੋ, ਇੱਕ 4 ਬੰਦਿਆਂ ਨੇ ਬਾਹਰ ਹੈ, ਉਹਨਾਂ ਨੇ ਆਪਣੀਆਂ ਇੱਕ ਖਾਲਸਾ ਕਾਲਜ ਉਹਦੇ ਵਿੱਚੋਂ ਪੈਦਾ ਹੋਇਆ, ਸਾਡੀਆਂ ਯੂਨੀਵਰਸਿਟੀਆਂ ਪੈਦਾ ਹੋਈਆਂ ਤਾਂ ਕਿ ਅਸੀਂ ਐਜੂਕੇਸ਼ਨ ਕਰਕੇ ਬੱਚਿਆਂ ਨੂੰ ਉੱਧਰੋਂ ਆਪਣੇ ਤੋੜੀਏ। ਸਾਡੇ ਪਾ ਇੱਕ ਸ਼੍ਰੋਮਣੀ ਪ੍ਰਬੰਧਕ ਕਮੇਟੀ ਜਿਹੜੀ ਐਡੀ ਵੱਡੀ ਸੰਸਥਾ, ਜਿਹਦਾ ਬਜਟ ਵੀ ਪੰਜਾਬ ਸਰਕਾਰ ਨਾਲੋਂ ਵੀ ਵੱਡਾ ਰੱਖਦੇ ਆਪਣਾ, ਵੀ ਪੰਜਾਬ ਸਰਕਾਰ ਵਾ ਵੀ ਇੰਨੀ ਇਨਕਮ ਨਹੀਂ ਹੈਗੀ ਜਿੰਨੀ ਸਾਡੀ ਸ਼੍ਰੋਮਣੀ ਕਮੇਟੀ ਕੋਲ। ਮੈਂ ਅਪੀਲ ਕਰਨੀ ਚਾਹੁੰਦਾ ਹਾਂ, ਕਿਉਂਕਿ ਸਿੱਖ ਧਰਮ ਦੀ ਇੱਕ ਮਹਾਨਤਾ ਹੈ, ਇਹ ਕਿਸੇ ਨੂੰ ਨਾ ਲਾਲਚ ਦੇ ਕੇ ਸਿੱਖ ਬਣਾਉਂਦਾ, ਨਾ ਹੀ ਡਰਾਵੇ ਨਾਲ ਸਿੱਖ ਬਣਾਉਂਦਾ, ਇਹ ਆਪਣੇ ਲੌਜਿਕ ਦੱਸ ਕੇ ਸਿੱਖ ਬਣਾਉਂਦਾ। ਤੇ ਸ਼੍ਰੋਮਣੀ ਕਮੇਟੀ ਵੱਲੋਂ ਸਾਨੂੰ ਘੱਟੋ ਘੱਟ ਹਰ ਇੱਕ ਜ਼ਿਲ੍ਹੇ ਵਿੱਚ ਕੋਈ ਵੱਡਾ ਕਾਲਜ ਟੌਪ ਦਾ ਹੋਵੇ, ਇੱਕ ਸਾਡਾ ਹਸਪੀਟਲ ਹੋਵੇ ਜਿੱਥੇ ਹਰ ਇੱਕ ਬਾਤ ਤੇ ਸਹੂਲਤ ਹੋਵੇ ਵੀ ਆਓ ਭਾਈ, ਜਿਹੜਾ ਵੀ ਕੋਈ ਪੈਸਾ ਨਹੀਂ ਹੈਗਾ, ਅਸੀਂ ਉਹਨਾਂ ਦੇ ਬੱਚਿਆਂ ਨੂੰ ਐਜੂਕੇਸ਼ਨ ਵੀ ਦੇਣੀ ਚਾਹੁੰਦੇ, ਉਹਨਾਂ ਦਾ ਇਲਾਜ ਵੀ ਕਰਾਂਗੇ। ਕੋਈ ਕੰਡੀਸ਼ਨ ਨਹੀਂ ਹੋਣੀ ਚਾਹੀਦੀ ਵੀ ਇੱਥੇ ਹਿੰਦੂ ਨਹੀਂ ਆ ਸਕਦਾ ਜਾਂ ਇਕੱਲਾ ਸਿੱਖਾਂ ਵਾਸਤੇ, ਕਿਉਂਕਿ ਸਿੱਖ ਧਰਮ ਤਾਂ ਇੱਕ ਮਾਨਵਤਾ ਦਾ ਸੰਬੰਧ ਹੈ, ਤੇ ਜਿੰਨਾ ਅਸੀਂ ਮਾਨਵਤਾ ਦੇ ਕੰਮ ਕਰਾਂਗੇ ਸਿੱਖੀ ਉਨੀ ਪ੍ਰਫੁੱਲਤ ਹੋਊਗੀ। ਹਾਂਜੀ ਰਜਿੰਦਰ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ। ਲੋ ਜੀ, ਅੱਜ ਕੈਪੀਟਲ ਹਿੱਲ ਤੇ ਸਾਡੇ ਨਾਲ ਸਰਦਾਰ ਬਖਸ਼ੀਸ਼ ਸਿੰਘ ਜੀ ਰੋਪੜ ਮਿਲੇ ਨੇ। ਰੋਪੜ ਸਾਹਿਬ, ਅੱਜ ਇਤਿਹਾਸਕ ਦਿਹਾੜਾ ਜਦੋਂ ਕਾਂਗਰਸ ਦੇ ਵਿੱਚ ਪ੍ਰੇਅਰ ਦੇ ਨਾਲ, ਸਿੱਖ ਅਰਦਾਸ ਦੇ ਨਾਲ ਕਾਂਗਰਸ ਦਾ ਸੈਸ਼ਨ ਸ਼ੁਰੂ ਹੋ ਰਿਹਾ, ਉਹਦੇ ਲਈ ਤੁਸੀਂ ਅੱਜ ਟੀਵੀ ਦੇ ਸਰੋਤਿਆਂ ਨੂੰ ਕੀ ਕਹੋਗੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਤੁਸੀਂ ਕਿਹਾ ਕਿ ਅੱਜ ਬੜਾ ਇਤਿਹਾਸਕ ਦਿਨ ਹੈਗਾ ਸਾਡੇ ਵਾਸਤੇ, ਕਿਉਂਕਿ ਆਲ ਓਵਰ ਦਾ, ਮੈਂ ਸਮਝਦਾ ਵੀ ਆਲ ਓਵਰ ਦਾ ਯੂਨਾਈਟਿਡ ਸਟੇਟਸ ਦੇ ਸਿੱਖ ਇੱਥੇ ਇਕੱਠੇ ਹੋਏ ਆ, ਜਿਹੜੀ ਕਿ ਕੈਪੀਟਲ ਹਿੱਲ ਤੇ ਅੱਜ ਸਾਡੀ ਸਿੰਘ ਸਾਹਿਬ ਨੇ ਅਰਦਾਸ ਕਰਨੀ ਹੈਗੀ ਆ। ਇਹ ਇੱਕ ਬਹੁਤ
ਮਾਣ ਵਾਲੀ ਗੱਲ ਹੈਗੀ ਆ ਸਾਰੇ ਸਿੱਖਾਂ ਭਰਾਵਾਂ ਵਾਸਤੇ। ਜਿੱਥੇ ਵੀ ਸਿੱਖ ਬੈਠਾ ਹੈਗਾ ਉਹ ਮੈਂ ਸਮਝਦਾ ਵੀ ਮਾਣ ਪ੍ਰਾਪਤ ਕਰੂਗਾ ਤੇ ਮਾਣ ਫੀਲ ਵੀ ਕਰਦਾ ਹੈਗਾ, ਉਹਨਾਂ ਨੂੰ ਕਰਨਾ ਵੀ ਚਾਹੀਦਾ ਹੈਗਾ। ਸੋ ਪਿਛਲੇ ਸਾਲਾਂ 'ਚ ਵੀ ਅਸੀਂ ਕੈਪੀਟਲ ਹਿੱਲ ਤੇ ਫੰਕਸ਼ਨ ਹੁੰਦੇ ਰਹੇ ਹਾਂ, ਪਰ ਇਹ ਜਿਹੜਾ ਅਰਦਾਸ ਕਰਕੇ ਉਹਨਾਂ ਦਾ ਫੰਕਸ਼ਨ ਜਿਹੜਾ ਕਿ ਚੈਂਬਰ ਦੇ ਵਿੱਚੋਂ ਸ਼ੁਰੂ ਹੋਣਾ ਹੈ ਕਿ ਇੱਥੇ ਮੇਰੇ ਖਿਆਲ ਵੀ 50 ਬੰਦੇ ਪਹੁੰਚੇ ਹੋਏ ਆ ਤੇ ਬਾਕੀ ਜਿਹੜੇ ਦੁਨੀਆ ਭਰ ਦੇ ਬੰਦੇ ਹੈਗੇ ਆ ਜਿਹੜੇ ਸਾਰੇ ਟੀਵੀ ਤੇ ਵਾਚ ਕਰਨਗੇ, ਕਿਉਂਕਿ ਯੂਨਾਈਟਿਡ ਸਟੇਟਸ ਜਿਹੜੀ ਹੈਗੀ ਹੈ ਵਰਲਡ ਦੀ ਕੈਪੀਟਲ ਹੈ। ਜੋ ਕੁਛ ਇੱਥੇ ਹੋ ਰਿਹਾ ਹੈਗਾ ਉਹ ਸਾਰੇ ਪਾਸੇ ਜਾਂਦਾ ਹੈਗਾ। ਤੇ ਫਿਰ ਮੈਂ ਇੱਕ ਵਾਰੀ ਕਹਿੰਦਾ ਵੀ ਹਰ ਇੱਕ ਭੈਣ ਭਰਾ ਜਿਹੜਾ ਸਾਡਾ ਹੈਗਾ ਉਹਨੂੰ ਮਾਣ ਫੀਲ ਕਰਨਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਕਿਉਂਕਿ ਅੱਜ ਸਾਡੇ ਸੈਸ਼ਨ ਸ਼ੁਰੂ ਹੋ ਰਿਹਾ ਵਾਈਟ ਹਾਊਸ ਦੇ ਵਿੱਚ ਅਰਦਾਸ ਸਿੱਖਾਂ ਵੱਲੋਂ ਅਰਦਾਸ ਨਾਲ ਸ਼ੁਰੂ ਹੋਏਗਾ। ਬੜੀ ਮਾਣ ਵਾਲੀ ਗੱਲ ਹੈ ਕਿ ਇਹ ਗੁਰੂ ਘਰ ਪੈਨ ਹਿੱਲ ਦੇ ਸਾਡੇ ਹੈੱਡ ਗ੍ਰੰਥੀ ਭਾਈ ਜਸਵਿੰਦਰ ਸਿੰਘ ਜੀ ਵੱਲੋਂ ਅਰਦਾਸ ਹੋਵੇਗੀ। ਇਹ ਸਾਰੀ ਜਿਹੜਾ ਵੀ ਇਹ ਪ੍ਰੋਗਰਾਮ ਸਾਡੇ ਪੈਨ ਹਿੱਲ ਗੁਰੂ ਘਰ ਤੋਂ ਸ਼ੁਰੂ ਹੋਇਆ ਬੜੇ ਸਾਰੀਆਂ ਸੰਗਤਾਂ ਦੀ ਹੈ ਤੇ ਨਾਲ ਹੀ ਹੈ ਸਾਰੀਆਂ ਸੰਗਤਾਂ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ ਉਹਦੇ ਨਾਲ। ਇਸ ਨਾਲ ਅਰਦਾਸ ਵੱਲੋਂ ਭਲਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੇ ਅਸੀਂ ਖੜੇ ਆ ਦਫ਼ਤਰ ਆ ਕਾਂਗਰਸਮੈਨਾਂ ਦੇ ਨਿਯਮਨ ਮੰਡਲੀਆਂ ਦੇ ਵਿੱਚ ਜਿਹੜੇ ਪੂਰੀ ਅਮਰੀਕਾ ਤੋਂ ਚੁਣੇ ਹੋਏ ਕਾਂਗਰਸਮੈਨ ਇਹ ਉਹਨਾਂ ਦੇ ਦਫ਼ਤਰ ਆ। ਅਸੀਂ ਅੱਜ ਇੱਥੇ ਖੜ੍ਹਨ ਦਾ ਮਕਸਦ ਸਾਡਾ ਹੈਗਾ ਕੈਪੀਟਲ ਹਿੱਲ ਤੇ ਸ਼ਹੀਦਾਂ ਨੂੰ ਬਰਤਾਏ ਅਰਦਾਸ ਹੋਣੀ ਆ ਸਿੱਖ ਕੌਮ ਤਾਂ ਜਦੋਂ ਸ਼ਹੀਦਾਂ ਦੇ ਬਿਠਾਏ ਅਰਦਾਸ ਹੋਣੀ ਆ ਤਾਂ ਅਰਦਾਸ ਦੇ ਵਿੱਚ ਸਾਡੇ ਸਮੂਹ ਸ਼ਹੀਦ ਚਾਹੇ ਪ੍ਰਾਚੀਨ ਸਮੇਂ ਦੇ ਹੋਣ ਚਾਹੇ ਮੌਜੂਦਾ ਸਮੇਂ ਦੇ ਹੋਣ ਉਹ ਸਾਰੇ ਆਉਂਦੇ ਆ ਤੇ ਰੀਸੈਂਟਲੀ ਜਿਹੜੇ ਸ਼ਹੀਦ ਭਾਈ ਹਰਦੀਪ ਸਿੰਘ ਨਿੱਜਰ ਸੋ ਅਸੀਂ ਉਹਨਾਂ ਦਾ ਵੀ ਜ਼ਿਕਰ ਕਰਨਾ ਚਾਹਾਂਗੇ। ਤਾਂ ਜਿਹੜੀਆਂ ਸਾਡੀ ਕੌਮ ਦੇ ਵਿੱਚ ਰੀਸੈਂਟਲੀ ਜਿਹੜੀਆਂ ਸ਼ਹਾਦਤਾਂ ਹੋਈਆਂ ਭਾਈ ਪਾਲਕੀ ਸਿੰਘ ਪਾਜਵਾਲ ਦੀ ਪਾਤਸ਼ਾਹ Well, good morning and welcome to the People's House, which means it's your house. This is a historic day for the first reason being the first time in the history of the House of Representatives, a representative of the Sikh religion is going to lead our morning prayer, which is remarkable in itself. But given the events of the world over the last few weeks, particularly what happened in Canada, it's incredibly important to show how much part of the community Sikhs are. You are as much of our country as anybody. And this is so symbolic that it is here today that you'll show the strength of our country. And those in... Yes, go ahead. Sir, this one question cooking all the time in my mind. But you know the story in Canada right now, right? And you see all the Sikh community standing here to prayer for the start the session, right? So, in your experience, what do you think about the Sikh community all around? When any problem comes, the Sikh community in forward, run there and give their services to all the people, whatever the food and the COVID, what of the working. So, what is your opinion, especially from your heart, for the Sikh community? What happened in Canada is horrible by any measurement. The reports of it being perpetrated by another country on foreign soil, we have to get to the bottom of that to find out what happened. And if the reports are true, I think this takes those actions to a new level. But let's talk about the Sikh community in our community, yes, in my community. You are part of the community. You're the fabric. You are there each and every day. And the fact of the matter is our country was founded on religious freedoms. Whatever that religion is, we come together as one. E pluribus unum, out of many come one. And today, it's a special day for the Sikh community that they can show their love, not only for their community, but for our country. Thank you very much. Sir, let me ask you one question. Canadian question he already asked. Like yesterday, the new report came from FBI in America, the hate crimes, 50% are against Jewish, and next number comes of 6 with 11.4% of the total hate crime
they are around 6. So how the Sikh community and the Congress can work together so we have less hate crime total in America, and especially Sikh community, very small minority. 11.4 is a lot of The idea percentage. of people being targeted for their fundamental right to believe in what they feel is appropriate, whatever the religion is. Obviously, the numbers attacking the Jewish members or you in the Sikh community, it's not American. It's anti-American. And the fact of the matter is, you should be able to do it without fear of your public safety and your life, and that is certainly not the case. So today even becomes more symbolic, and it's unfortunate that we had to wait this long for a Sikh to lead the prayer, but this turns the page, starts a new day that you are very much part of who we are, which is America. Thanks for coming. Thank you. But take a second. We have stay there. we have I wanted to go there and ladies from your area. Should we bring them for a minute? Complete. Whatever we can fit in here, we will do so. Calvin. Congresswoman Mary Gay Scanlon, the co-chair of the Republican, the Democrat and Republican, the bipartisan Sikh Congressional Caucus. We're very grateful for their leadership. The Congresswoman is on the Rules Committee and must leave in a minute to go up to the debate, but she didn't. We want to thank her for attending, and the floor is yours. Okay, please come. There we go. Yes. Okay. And we just want, okay, I've got it. Okay. Thank you. No, we just want to welcome everyone for this historic day, the first time to have a Sikh cleric open the floor in the House. We're so glad we were able to finally make it happen, because we tried and we've had COVID and we've had all kinds of other things get in the way. So very, very happy to welcome everyone to the Capitol. So glad to have so many of my constituents here as well. And unfortunately, I have to go up and participate in a debate that just started, but thank you so much for coming, and we look forward to it. Very quick, one question only. You heard about the Canada? No, this is not, this is today's, because of the timing, it is very important that we allow our members to come in and out, say their greetings to you, and make sure that we pay attention while we have the moment to have them here. We are also very grateful to have the co-chair of the Sikh Congressional Caucus, a man who has been a great partner with the entire community, both in California, where he lives and serves, and here in Washington, where for years he has taken on the leadership of the caucus and done great work for us. Congressman David Valdeo from California. David? Good morning, everyone. I appreciate everyone taking some time to be here today. This caucus was the caucus, the only caucus that I actually founded. It's one that I'm very proud of. A great group of people have been a part of this caucus for a number of years, and I've worked with a lot of you over the years, and I think we've accomplished some great things, but obviously there's always things going on in the world that the caucus has to be aware of and try to be supportive of. But today I think is with everything else going on in the Capitol, with the potential government funding crisis, we're also very grateful that you guys are here, that we have the opportunity to honor the Sikh faith here on the House floor, and be able to share with the world something that I've gotten to experience many times over the last few years when I come and visit a lot of the temples around the Central Valley. So I appreciate you guys taking some time to be here today. As you can imagine, this is probably one of the most hectic times we've had in a long time here in Washington. We're all going to be stuck here for a while, and we'll be sneaking in and out of a lot of meetings, trying to figure out a way to keep our government open and take care of our constituents to the best of our ability. So thank you all again for being here, and please enjoy your time here at the Capitol. And this is the People's House. So thank you. Thank you. To be a part of what we have, not just Americanism, but a message to the world. And as the Sikh community well understands, your participation in not only making America a greater nation, but also including yourself and your families that have chosen to make America home. Today we recognized as the first Sikh
religious leader to come on the floor of the House of Representatives today, and Don Norcross leading that effort to make sure that we not only welcome you, but understand by listening to you about the ideas which so many of you feel so strongly about, and that is not only your own safety, but that is that you came to America to be a part of making our country better. Do I believe that we are perfect? No. Are we still working together? Yes. But I would encourage each of you to have the faith and confidence, not only in yourself, but also your religious beliefs that are about peace and opportunity and love and the chance to make everyone's life better is something that we strongly believe in also. So, you being here today, not just Don Norcross, not just David Valadeo, not just myself, but also Pat Meehan, have all taken a special interest to make sure that we are listening, not just to your leaders, but you today. New Jersey is home to many of you. I used to live in New Jersey a couple hundred years ago when I was at the old what is called Bell Labs in New Jersey, and it was a high-tech area and one in which was leading the world in research and development of not just communications, but the ability to create new concepts and ideas. I was on the original team that won the Labs Team of the Year award for broadband. And I was proud to be, as a young man, on that team. I had colleagues who, I'm sure, although we were not a religious organization at the Labs, I met many of your, what I'm sure were members of the Sikh community who were high-tech oriented, who were bright mathematicians, who understood concepts just as many of our leading edge, necessarily people who were from institutions such as Princeton and University of Chicago, and they were part of that community. So I got to work with what I'm sure was members of your community, probably your grandfathers now. But please know this, that you being here in Washington is no mistake. It comes as a result of a concerted effort to put together an idea built around religious values, values of freedom and opportunity. And we're hearing stories that the community is going through, and it does distress us, and we will take the necessary responsibility to make sure that we're for freedom for everybody. So, on behalf of myself, and I think David Valadeo and this young man, David, who you're going to hear from in just a second, a great young member from New Jersey, we want to thank you very much, and most especially Prem Paul, for bringing the leadership ideas that he has to this important location, and that is our United States Congress. May God be with you. ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਰਾਜਗੁਰੂ ਭਾਈ ਸਿੰਘ ਵੜੈਚ ਗੁਰਦੁਆਰਾ ਸਿੱਖ ਸੁਸਾਇਟੀ ਤੋਂ ਅੱਜ ਅਸੀਂ ਅਮਰੀਕਾ ਦੇ ਰਾਜਧਾਨੀ ਕੈਪੀਟਲ ਹਿੱਲ ਦੇ ਅਮਰੀਕਾ ਦੇ ਈਸਟ ਕੋਸਟ ਤੋਂ ਸਾਰੇ ਸਿੱਖ ਜਿਹੜੇ ਨੁਮਾਇੰਦੇ ਨੇ, ਜੋ ਆਗੂ ਨੇ, ਇੱਥੇ ਇਕੱਠੇ ਹੋਏ ਆ। ਔਰ ਸਭ ਤੋਂ ਖੁਸ਼ੀ ਦੀ ਗੱਲ ਇਹ ਹੈ ਕਿ ਸਾਡੇ ਨਾਲ TV 84 ਗਲੋਬਲ ਐਂਡ ਜਸਟ ਬਾਜ TV ਵਾਲੇ ਜਿਹੜੇ ਨੇ ਸਾਡੀ ਕਵਰੇਜ ਕਰ ਰਹੇ ਨੇ, ਔਰ ਹਮੇਸ਼ਾ ਹੀ ਸਿੱਖ ਕੌਮ ਦੇ ਨਾਲ ਹੀ ਖੜੇ ਹੁੰਦੇ ਨੇ। ਸਾਡੇ 'ਚ ਨਿਊ ਜਰਸੀ ਤੋਂ ਕਾਂਗਰਸਮੈਨ ਨਾਲ ਨਾਨਕ੍ਰॉस, ਪੈਂਸਿਲਵੇਨੀਆ ਤੋਂ, ਟੈਕਸਸ ਤੋਂ, ਔਰ ਹੋਰ ਕਈ ਜਿਹੜੇ ਨੇ ਕਾਂਗਰਸਮੈਨ, ਉਹਨਾਂ ਨੇ ਸਾਨੂੰ ਅੱਜ ਸਪੈਸ਼ਲ ਸੱਦਾ ਦਿੱਤਾ ਸੀ ਕਿ ਕਾਂਗਰਸ ਹਾਊਸ ਦੇ ਵਿੱਚ ਸਿੱਖ ਅਰਦਾਸ ਕੀਤੀ ਜਾਏ। ਔਰ ਜਦੋਂ ਅਸਾਂ ਆਪਣਾ ਸੰਦੇਸ਼ ਦਿੱਤਾ ਅਰਦਾਸ ਦੇ ਰਾਹੀਂ ਵੀ ਅਸੀਂ ਸਾਰੇ ਸੰਸਾਰ ਦੇ ਵਿੱਚ ਸ਼ਾਂਤੀ, ਸੁੱਖ ਸ਼ਾਂਤੀ ਮੰਗਦੇ ਆ ਔਰ ਸਭ ਦਾ ਭਲਾ ਚਾਹੁੰਦੇ ਆ, ਅਸੀਂ ਇੱਕ ਰੱਬ ਨੂੰ ਮੰਨਦੇ ਆ, ਤੇ ਉਹਨਾਂ ਤਾੜੀਆਂ ਦੇ ਨਾਲ ਸਾਡਾ ਬਹੁਤ ਹੀ ਮਾਣ ਸਤਿਕਾਰ ਕੀਤਾ ਔਰ ਖੁਸ਼ੀ ਪ੍ਰਗਟਾਈ। ਅੱਜ ਜਦੋਂ ਅਸੀਂ ਇਹਨਾਂ ਨਾਲ ਗੱਲ ਕੀਤੀ, ਜੋ ਭਾਈ ਹਰਦੀਪ ਸਿੰਘ ਨਿੱਜਰ ਜੋ ਕੈਨੇਡਾ ਦੀ ਧਰਤੀ ਉੱਤੇ ਇੰਡੀਅਨ ਏਜੰਸੀਆਂ ਵੱਲੋਂ ਉਹਦਾ ਕਤਲ ਕੀਤਾ ਗਿਆ ਸੀ, ਤੇ ਉਹਨਾਂ ਨੇ ਇਹ ਗੱਲ ਕਹੀ, ਸਾਨੂੰ ਜਿਹੜੀ ਹੈ ਸ਼ੋਅ ਕਰਾਇਆ ਕਿ ਤੁਹਾਨੂੰ ਡਰਨ ਦੀ ਲੋੜ ਨਹੀਂ ਹੈ,
ਤੁਸੀਂ ਸਾਡੇ ਗੁੱਡ ਸਿਟੀਜ਼ਨ ਹੋ, ਤੁਸੀਂ ਸਾਡੇ ਮਿੱਤਰ ਹੋ, ਤੁਸੀਂ ਇੱਕ ਰੱਬ ਨੂੰ ਮੰਨਣ ਵਾਲੇ ਹੋ, ਤੁਹਾਨੂੰ ਕਿਸੇ ਗੱਲ ਦਾ ਡਰਾਵਾ ਨਹੀਂ, ਤੁਸੀਂ ਜਿਹੜੇ ਆਜ਼ਾਦ ਮੁਲਕ ਵਿੱਚ ਰਹਿ ਰਹੇ ਹੋ। ਤੋ ਸਾਨੂੰ ਇਹਨਾਂ ਨੇ ਬਹੁਤ ਹੀ ਹੌਸਲਾ ਅਫਜ਼ਾਈ ਦਿੱਤੀ ਹੈ, ਅਸੀਂ ਉਹਨਾਂ ਦਾ ਧੰਨਵਾਦ ਕੀਤਾ ਹੈ। ਇੱਥੇ ਮੈਂ ਆਪਣੇ ਵੱਲੋਂ ਗੁਰਦੁਆਰਾ ਸਿਵਲ ਸੁਸਾਇਟੀ ਨਿਊਯਾਰਕ ਦੇ ਸਾਰੇ ਪ੍ਰਬੰਧਕ ਕਮੇਟੀ ਵੱਲੋਂ ਜਿੰਨੇ ਇੱਥੇ ਨੁਮਾਇੰਦੇ ਆਏ ਨੇ ਉਹਨਾਂ ਦਾ, ਔਰ ਕਾਂਗਰਸਮੈਨ ਜਿੰਨੇ ਇੱਥੇ ਸਾਨੂੰ ਉਹਨਾਂ ਨੇ ਮਾਣ ਸਤਿਕਾਰ ਕੀਤਾ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ। ਖਾਸ ਕਰਕੇ ਜਦ ਸਾਨੂੰ ਨਿਊਯਾਰਕ ਤੋਂ ਸਾਡੇ ਆਏ ਨੇ ਉਹਨਾਂ ਦਾ ਵੀ ਧੰਨਵਾਦ ਕਰ ਰਿਹਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।